देश दुनिया की हर वड्डी खबर के लिए हमें डाउनलोड करो नंबर 1 न्यूज़ ऐप दैनिक सवेरा टाइम्स। हाँ जी जय गुरुदेव जी, धन गुरुदेव सारियां, जय वाल्मीकि, हर हर वाल्मीकि जी सारियां। सो प्लीज़ सारे बेनती है कि जल्दी तो जल्दी पहला लाइव आ जाओ। एक बहुत ही गंभीर मुद्दा आ और गंभीर मसला आ और सारियां दे लई ही एक बहुत दुख वाली भी गल है, क्योंकि जेडे भी फैमलियां वाले आ, जेडे भी अपना अपना घर बसाना चाहते आ और अपने दोस्तों मित्रां दा, अपने रिश्तेदारां दा भी घर बसिया देखना चाहते आ, वह बिल्कुल इस मुद्दे नूं लैके थोड़े जे चिंतित हन। जिवें कि सारे नूं पता ही आ, सो गल बाद शुरू कर दी। सो पहला सारे नूं रिक्वेस्ट है कि तुसी इस लाइव नूं शेयर कर दो और लाइव आ जाओ जल्दी सारे जने जिन्ने भी जुड़ रहे आ। सो सारे नूं रिक्वेस्ट है कि इस लाइव नूं तुसी शेयर कर देना और आ जाओ लाइव सारे जने जुड़ो और मेरे बहुत ही जरूरी जिहड़ी गल आ मैं सारे नाल सांझी करना चाहुंदी आ। और सारे नूं पता भी आ, ऑलरेडी मैं पोस्ट पा चुकी सी कि किस मसले ते मैं लाइव आउणा आ। सो मेरा थोड़ा जिहा माहौल तां नहीं सी कि मैं लाइव आवां, और क्योंकि कुछ घरेलू और कुछ होर प्रॉब्लम्स चलते और कुछ डैथ साडे हुई मेरी दादी जी दी, सो उन्हां दे करके भी मैं थोड़ा लाइव नहीं होना चाहुंदी सीगी, बट आ रही हाँ। और अज भी मैं बिजी सीगी थोड़े एक दो दिन तो भी, वह भी गल करांगे, बट प्लीज़ तुसी लाइव आओ। पहला जिहड़ा मेन मुद्दा आ इस मसले ते मैं बहुत पहला बोलना चाहुंदी सीगी और अज बोल रही हाँ, क्योंकि जदों भी बोलो और हमेशा सानू सही दा साथ देना चाहिदा आ, और अपने जिन्ने भी करीबी आ रिश्तेदार आ उन्हां लई भी सानू चिंतित रहना चाहिदा आ। सो मुद्दा ही इदां दा आ, एक सारे नूं पता ही आ। सो प्लीज़ लाइव आ जाओ पहला सारे जने, और जिन्ने भी लाइव जुड़ूगे अपने लाइव नूं तुसीं शेयर कर देना आ। हाँ जी आ जाओ आ जाओ आ जाओ लाइव पहला दे जिन्हें भी लाइव जुड़ रहे हैं उन्होंने सब तो पहला जय गुरुदेव, धन गुरुदेव, जय वाल्मीकि, हर हर वाल्मीकि। सो आ जाओ प्लीज़ सारे नू, मेरी रिक्वेस्ट है कि लाइव आ जाओ, जुड़ जाओ नाल और लाइव नू शेयर जरूर कर देना। मसला आ जिमें कि सारे नू पता ही आ कि साढ़े पंजाब के नामी ग्रामी बहुत ही अच्छे और सूझवान और अच्छे नेचर दे मालक साढ़े बहुत ही रिस्पैक्टड लैंबर हुसैनपुरी जी की मैं गल करना चाहूँगी, क्योंकि किते ना किते मेरी भी लाइफ जेड़ी आ और मेरी लाइफ दे नाल भी वो बहुत पहला तो जुड़े हुए आ और बहुत ही एक साड़ी फैमिली दे तरह आ, हमेशा ही असी रहे आ। अज तो तकरीबन मैं सारे नाल गल सांझी करना चाहूँगी अज कि जिहड़ा मुद्दा चलिया होया बहुत ही घरेलू कह लो कि घरेलू घर दे मामला आ, ये हर एक घर की कहानी आ, ये घर घर की कहानी आ जिहड़ी कि आ साडे बहुत ही रिस्पैक्टेड लैंबर सैनपुरी भाजी के नाल होया आ। सारे ही उन्होंने बखूबी जानते आ, बहुत ही अच्छे नेचर और अच्छी रूह के मालक आ वह, और बहुत ही अच्छे इंसान आ, क्योंकि बहुते लोग नहीं भी जानते होंगे उन्होंने परसनली, बट मैं बहुत परसनली उन्होंने जानती हाँ। अज तो नहीं, तकरीबन 17-18 साल तो मैं उन्होंने जानती हाँ, तकरीबन जो मैं 12-13 साल की सी ते उदों तो मैं उन्होंने बहुत अच्छे तरीके दे नाल जानदी हाँ। और सब तो जे कहो कि बबली विरदी के पिछे बहुत चंद लोग आ जिन्हों का सपोर्ट मैनू हमेशा मिलिया, हमेशा रहा आ, क्योंकि जिमें कि सानूं पता है कि हर एक कामयाब इंसान के पिछे उदा संघर्ष छुपया हुंदा आ। सो मेरे पिछे भी मेरा संघर्ष सीगा और उन्होंने पिछे भी उन्होंने बहुत ही वड्डा संघर्ष जुड़िया होया आ, जो कि अज इस मुकाम ते पहुंचे आ, और मेरे लिए भी मैनू उन्होंने बहुत सपोर्ट मिली आ हमेशा ही। सो मैं पहला तुहाडे नाल एक फैमिली पिक्चर शेयर करना चाहूँगी, तुसीं देख सकते हैं मेरे लैपटॉप च। हाँ जी सो ये तुसी देख सकते हैं, ये साडे रिस्पैक्टर लैंबर सैनपुरी जी दे वाइफ भाभी साडे, और ये मैं बहुत टाइम पहला तुसी जान ही लिया होना भी मैं किन्ने टाइम तो इन्हां नूं जानदी हाँ। और ये जिहड़ी बेटी हरनूर आ जिहड़ी इस उन्हां दी बेटी है बड़ी, सो बच्चे तो बाद च होया, वह भी पिक्चर्स है वो मेरे फोन च आ, वह भी मैं शेयर कर सकती हूँ सारे नाल। सारे पता ही होने लग गया होना कि भी साडा जिहड़ा रिलेशन आ, साडा रिश्ता आ, वह कितने तक होगा, है ना, फैमिली रिलेशन आ साडे। और भाभी जी भी बहुत नाइस आ, सो बखूबी सारे जानते ही आ, क्योंकि
ਜਿਹੜੇ ਮਸਲੇ ਘਰੇਲੂ ਹੁੰਦੇ ਨਾ ਉਹਦੇ ਪਿੱਛੇ ਕਿਤੇ ਨਾ ਕਿਤੇ ਸਾਡੇ ਆਪਣਿਆਂ ਦੇ ਹੱਥ ਹੁੰਦੇ ਆ। ਜਿਹੜੇ ਆਹ ਮਸਲੇ ਹੁੰਦੇ ਆ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜਾ ਮਸਲਾ ਚੱਲਿਆ ਆ ਉਹਨਾਂ ਦੇ ਨਾਲ ਉਹਨਾਂ ਦੇ ਹੀ ਫੈਮਿਲੀ ਦੇ ਕਰਕੇ ਚੱਲਿਆ ਹੋਇਆ ਆ। ਔਰ ਫੈਮਿਲੀ 'ਚ ਜੇ ਮੈਂ ਜਾਵਾਂ ਤਾਂ ਸਾਡੇ ਬੱਚੇ ਵੀ ਬਹੁਤ ਸੂਝਵਾਨ ਆ, ਬੱਚੇ ਵੀ ਨਾਈਸ ਆ, ਬਹੁਤ ਰਿਸਪੈਕਟ ਕਰਦੇ ਆ ਬੱਚੇ ਵੀ ਭਾਅ ਜੀ ਦੇ। ਔਰ ਗੁੜੀਆ ਤਾਂ ਬਹੁਤ ਹੀ ਰਿਸਪੈਕਟ ਕਰਦੀ ਆ ਔਰ ਬਹੁਤ ਹੀ ਅੱਛੀ ਨੇਚਰ ਦੀ ਆ। ਬਟ ਜਦੋਂ ਕਹਿੰਦੇ ਨਾ ਕਿ ਇੱਕ ਬੁਰੀ ਸੰਗਤ ਜਦੋਂ ਮਿਲ ਜਾਂਦੀ, ਚਾਹੇ ਉਹ ਬੱਚਾ ਹੋਵੇ ਅਤੇ ਚਾਹੇ ਉਹ ਵੱਡਾ ਹੋਵੇ, ਜਦੋਂ ਇੱਕ ਬੁਰੀ ਸੰਗਤ ਮਿਲ ਜਾਵੇ ਜਾਂ ਇੱਕ ਚੁੱਕਣਾ ਜਿਹਨੂੰ ਕਹਿੰਦੇ ਆਪਾਂ ਆਪਣੀ ਪੰਜਾਬੀ ਭਾਸ਼ਾ 'ਚ ਕਹਿੰਦੇ ਕਿ ਜਿਹੜੀ ਚੁੱਕਣਾ ਆ ਨਾ ਉਹ ਪੱਥਰ ਪਾੜ ਦਿੰਦੀ ਆ, ਤਾਂ ਇਹ ਚੁੱਕਣਾ ਦੇ ਕਰਕੇ ਜਿਹੜਾ ਇਹ ਪਰਿਵਾਰ ਅੱਜ ਬਿਖਰਿਆ ਫਿਰਦਾ ਆ, ਜੋ ਕਿ ਬਹੁਤ ਹੀ ਸੂਝਵਾਨ ਇਨਸਾਨ ਦਾ ਪਰਿਵਾਰ ਆ। ਸਾਰਿਆਂ ਨੂੰ ਪਤਾ ਹੀ ਆ ਕਿ ਕਦੀ ਵੀ ਭਾਅ ਜੀ ਨੇ ਇਹ ਨਹੀਂ ਸੋਚਿਆ ਕਿ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਵਾਲਾ ਹੀ ਉਹਨਾਂ ਦਾ ਕੋਈ ਫੈਮਿਲੀ ਮੈਂਬਰ ਆ ਜਾਂ ਉਹਨਾਂ ਦਾ ਕੋਈ ਅਨਨੋਨ ਪਰਸਨ ਆ। ਉਹਨਾਂ ਨੇ ਹਮੇਸ਼ਾ ਹੀ ਹਰ ਇੱਕ ਨੂੰ, ਬੱਚੇ ਨੂੰ ਬੱਚਾ ਜਾਣਿਆ, ਭੈਣ ਨੂੰ ਭੈਣ ਜਾਣਿਆ ਔਰ ਲੇਡੀਜ਼ ਨੂੰ ਲੇਡੀਜ਼ ਜਾਣਿਆ। ਜਿਵੇਂ ਕਿ ਮੈਂ ਜਾਣ ਲਵਾਂ ਜਿੱਦਾਂ ਦੇ ਉਹਨਾਂ 'ਤੇ ਐਲੀਗੇਸ਼ਨ ਲਗਾਏ ਜਾ ਰਹੇ ਆ, ਉਹ ਸੋਚ ਕੇ ਤਾਂ ਮੈਂ ਇੰਨੀ ਕੁ ਹੈਰਾਨ ਹੋ ਰਹੀ ਹਾਂ ਕਿਉਂਕਿ ਮੈਂ ਉਹਨਾਂ ਦੇ ਨਾਲ ਬਹੁਤ ਵਰਕ ਕੀਤਾ ਹੈ ਨਾ। ਸੋ ਅੱਜ ਤੋਂ ਨਹੀਂ ਆ, ਬਹੁਤ 15 ਸਾਲ ਪਹਿਲਾਂ ਮੈਂ ਉਹਨਾਂ ਨਾਲ ਬਹੁਤ ਵਰਕ ਕੀਤਾ ਆ। ਸੋ ਕਦੀ ਵੀ ਇੱਦਾਂ ਦੀ ਸਾਨੂੰ ਕਦੀ ਵੀ ਸ਼ਿਕਾਇਤ ਨਹੀਂ ਮਿਲੀ, ਸਾਨੂੰ ਕਦੀ ਸਾਡੇ ਨਾਲ ਹੋਇਆ ਨਹੀਂ ਹੈ ਕਿ ਉਹਨਾਂ ਨੇ ਕਦੀ ਸਾਡੇ ਨਾਲ ਬਦਸਲੂਕੀ ਕੀਤੀ ਹੋਵੇ, ਕਦੀ ਉਹਨਾਂ ਨੇ ਸਾਡਾ ਮਿਸਬਿਹੇਵ ਕੀਤਾ ਹੋਵੇ, ਕਿਸੇ ਤਰ੍ਹਾਂ ਦੀ ਵੀ ਸਾਡੇ ਨਾਲ ਕੋਈ ਟੀਚਰ ਜਾਂ ਕੋਈ ਟਾਂਚ ਕੀਤੀ ਹੋਵੇ ਸਾਡੇ ਨਾਲ, ਹੈ ਨਾ। ਸੋ ਮੈਂ ਹੀ ਨਹੀਂ, ਹੋਰ ਵੀ ਬਹੁਤ ਕੁੜੀਆਂ ਨੇ ਉਹਨਾਂ ਦੇ ਨਾਲ ਕੰਮ ਕੀਤਾ ਆ, ਕਦੀ ਵੀ ਇਹ ਸੁਣਨ 'ਚ ਨਹੀਂ ਆਇਆ ਕਿ ਉਹ ਇੱਦਾਂ ਦੇ ਕਰੈਕਟਰ ਦੇ ਜਿਹੜੇ ਇਨਸਾਨ ਹੋਣਗੇ, ਕਿਉਂਕਿ ਬਹੁਤ ਰਿਸਪੈਕਟਡ ਔਰ ਹਰੇਕ ਨੂੰ ਰਿਸਪੈਕਟ ਦੇਣ ਵਾਲੇ ਇਨਸਾਨ ਆ ਉਹ। ਔਰ ਜਿਹੜਾ ਬੰਦਾ ਅਲੈਂਬਰ ਸਨਬਰਿਜ ਦੀ ਮੈਂ ਗੱਲ ਕਰਨਾ ਚਾਹੂੰਗੀ ਕਿ ਜਿਹੜਾ ਇਨਸਾਨ ਆਪਣੇ ਧਰਮ ਦੇ ਰਿਸ਼ਤਿਆਂ ਨੂੰ ਇੰਨੀ ਇੱਜ਼ਤ, ਇੰਨੀ ਮਾਣ ਬਖਸ਼ਦਾ ਹੋਵੇ, ਉਹ ਆਪਣੇ ਘਰ ਦੇ ਵਿੱਚ ਆਪਣੇ ਘਰ ਦੇ ਰਿਸ਼ਤਿਆਂ ਨੂੰ, ਆਪਦੇ ਜੰਮੇ ਹੋਏ ਬੱਚਿਆਂ ਨੂੰ, ਆਪਦੀ ਵਾਈਫ ਨੂੰ ਉਹ ਹੱਕ, ਉਹ ਪਿਆਰ ਕਿਉਂ ਨਹੀਂ ਦੇ ਸਕਦਾ? ਬਿਲਕੁਲ ਦਿੰਦਾ ਆ ਉਹ। ਔਰ ਸਾਡੀ ਅੱਖੀ ਦੇਖਣ ਦੀਆਂ ਗੱਲਾਂ ਬਹੁਤ ਦਿੱਤਾ ਆ ਨਾ। ਔਰ ਸਾਡੇ ਭਾਬੀ ਜੀ ਵੀ ਬਹੁਤ ਨਾਈਸ ਆ, ਉਹਨਾਂ ਨੂੰ ਮੈਂ ਕਹਿੰਦੀ ਕਿ ਉਹ ਜਿਹੜੇ ਉਹ ਹੁਣ ਬੋਲ ਰਹੇ ਨਾ ਉਹ ਨਹੀਂ ਬੋਲ ਰਹੇ, ਉਹਨਾਂ ਦੇ ਵਿੱਚ ਜਿਹੜੀ ਉਹਨਾਂ ਦੀ ਚੁੱਕਣਾ ਆ, ਜਿਹੜੀ ਉਹਨਾਂ ਦੀ ਹੀ ਫੈਮਿਲੀ ਜੋ ਕਿ ਘਰ ਤੋੜਨ ਦੇ ਵਿੱਚ ਹੋਈ ਪਈ ਹੈ ਨਾ, ਉਹਨਾਂ ਦੀ ਚੁੱਕਣਾ ਬੋਲਦੀ ਪਈ ਆ, ਨਾ ਕਿ ਭਾਬੀ ਜੀ ਬੋਲਦੇ ਆ। ਕਿਉਂਕਿ ਉਹ ਲੇਡੀਜ਼ ਇੱਦਾਂ ਦੀ ਆ ਕਿ ਉਹਨਾਂ ਦੇ ਮੂੰਹ 'ਚ ਕਹਿ ਜ਼ੁਬਾਨ ਹੈ ਨਹੀਂ ਆ, ਬਿਲਕੁਲ ਇੱਦਾਂ ਦੀ ਇਨਸਾਨ ਦੀ ਉਹ ਜਿਹੜੀ ਇੰਨੀ ਇਨਸਾਨੀਅਤ ਆ ਉਹਨਾਂ ਦੇ ਵਿੱਚ, ਇੰਨੀ ਮਿਠਾਸ ਆ ਉਹਨਾਂ ਦੀ ਬੋਲਬਾਣੀ ਦੇ ਵਿੱਚ ਵੀ, ਔਰ ਉਹੀ ਮਿਠਾਸ ਭਾਜੀ ਦੇ ਵਿੱਚ ਆ, ਉਹੀ ਭਾਬੀ 'ਚ ਆ, ਉਹੀ ਬੱਚਿਆਂ ਦੇ ਵਿੱਚ ਵੀ ਆ। ਮੈਂ ਸੋਚ ਰਹੀ ਹਾਂ ਵੀ ਇਹ ਹੋਇਆ ਕੀ ਆ ਨਾ ਕਿ ਇੱਕਦਮ ਇੱਕ ਹੱਸਦਾ ਖੇਡਦਾ ਪਰਿਵਾਰ ਜਿਹੜਾ ਕਿ ਇੱਦਾਂ ਖਿਲਰ ਜਾਵੇ, ਹੈ ਨਾ। ਔਰ ਬੱਚੇ ਜਿਹੜੇ ਆ ਇੰਨੇ ਲਿਆਕਤ ਵਾਲੇ ਬੱਚੇ ਹੋਣ, ਔਰ ਇੰਨੀ ਤੁਸੀਂ ਦੇਖੇ ਹੋਣੀਆਂ, ਮੈਂ ਫੋਟੋ ਸ਼ੇਅਰ ਕੀਤੀਆਂ ਸੀਗੀਆਂ, ਸਾਡੇ ਵਿਆਹ ਸੀਗਾ, ਸਾਡੇ ਮੈਰਿਜ ਫੰਕਸ਼ਨ ਹੋਣ, ਕਿਸੇ ਵੀ ਫੰਕਸ਼ਨ 'ਚ ਅਸੀਂ ਮਿਲਦੇ ਰਹਿੰਦੇ ਹਾਂ, ਹੈ ਨਾ। ਭਾਵੇਂ ਸਾਡਾ ਉਹਨਾਂ ਦੇ ਨਾਲ ਬਲੱਡ ਰਿਲੇਸ਼ਨ ਨਹੀਂ ਆ, ਸਾਡੇ ਖੂਨੀ ਰਿਸ਼ਤਾ ਨਹੀਂ ਆ, ਪਰ ਸਾਡੇ ਹਰ ਇੱਕ ਪਰਿਵਾਰਿਕ ਮੈਂਬਰ ਜਿਹੜੇ ਫੰਕਸ਼ਨ ਦੇ ਵਿੱਚ ਹਮੇਸ਼ਾ ਉਹ ਖੜ੍ਹੇ ਰਹਿੰਦੇ ਆ ਔਰ ਆਉਂਦੇ ਆ ਉਹ। ਥੋੜ੍ਹੇ ਦਿਨ ਪਹਿਲਾਂ ਹੀ ਸਾਡੇ ਦਾਦੀ ਜੀ, ਜਿਵੇਂ ਕਿ ਸਾਡੇ ਅੰਕਲ ਲਾਲੀ ਗੰਗਾ ਵਾਲੇ ਜੀ ਆ, ਉਹਨਾਂ ਦੇ ਨਾਲ ਉਹਨਾਂ ਦਾ ਧਰਮਿੱਕਾ ਆ, ਉਹਨਾਂ ਦਾ ਧਰਮ ਦੇ ਭਰਾ ਆ ਉਹ ਬਣੇ ਹੋਏ, ਹੈ ਨਾ। ਸੋ ਉੱਥੇ ਉਹ ਫੜਦੇ ਨਹੀਂ, ਉੱਥੇ ਪਹੁੰਚੇ, ਹਰ ਇੱਕ ਜਗ੍ਹਾ ਉਹ ਪਹੁੰਚਦੇ ਆ। ਸੋ ਜਿਹੜਾ ਆਹ ਮਸਲਾ ਚੱਲਿਆ ਆ, ਜਿਹੜਾ ਉਹਨਾਂ 'ਤੇ ਐਲੀਗੇਸ਼ਨ ਲਗਾਏ ਜਾ ਰਹੇ ਆ, ਤਾਂ ਮੈਂ ਉਹਨਾਂ ਦੀ ਫੈਮਿਲੀ ਦੇ ਜਿਹੜੇ ਕਿ ਉਹਨੇ ਸਾਲੀਆਂ ਬੋਲ ਰਹੀਆਂ, ਇੰਨੇ ਕੁ ਘਟੀਆ ਅਲਫਾਜ਼ ਜਿਹੜੀ ਉਹ ਬੋਲ ਰਹੇ ਆ ਕਿ ਇਹ ਜੀ ਮੇਰੇ 'ਤੇ ਉਂਗਲੀ, ਮੇਰੇ 'ਤੇ ਅੱਖ ਰੱਖਦਾ ਸੀਗਾ ਇਹ। ਮੈਡਮ ਜੀ, ਮੈਂ ਤੁਹਾਡੀ ਇਨਫੋਰਮੇਸ਼ਨ ਲਈ ਦੱਸਾਂ ਤੁਹਾਨੂੰ ਕਿ ਉਹਨਾਂ ਦੇ ਨਾਲ ਨਾ ਪਤਾ ਨਹੀਂ ਵਰਲਡ ਦੀਆਂ ਕਿੰਨੀਆਂ ਕੁ ਕੁੜੀਆਂ ਉਹਨਾਂ ਨਾਲ ਨਾ, ਸੋਹਣੀਆਂ ਤੋਂ ਸੋਹਣੀਆਂ ਕੁੜੀਆਂ ਉਹਨਾਂ ਨਾਲ ਕੰਮ ਕਰ ਚੁੱਕੀਆਂ ਆ, ਅਤੇ ਕਿਸੇ ਨੂੰ ਵੀ ਪੁੱਛ ਲਿਓ ਕਿ ਉਹਨਾਂ ਨੇ ਕਿੰਨਾ ਕੁ ਕਿਸੇ 'ਤੇ ਬੁਰੀ ਨਜ਼ਰ ਰੱਖੀ ਆ, ਠੀਕ ਹੈ। ਔਰ ਉਹ ਜਿਹੜੇ ਸਾਡੇ ਵਰਗਿਆਂ ਨੂੰ ਇੰਨਾ ਰਿਸ਼ਤਾ ਉਹ ਸਮਝ ਸਕਦੇ ਆ, ਅਤੇ ਤੁਸੀਂ ਤਾਂ ਫਿਰ ਵੀ ਅਸੀਂ ਤਾਂ ਧਰਮ ਦੇ ਰਿਸ਼ਤੇ ਹਾਂ ਨਾ, ਤੁਸੀਂ ਤਾਂ ਉਹਨਾਂ ਦੇ ਆਪਣੇ ਰਿਸ਼ਤੇ ਸੀਗੇ ਨਾ, ਸਾਲੀਆਂ ਸੀਗੀਆਂ ਨਾ, ਤਾਂ ਤੁਸੀਂ ਇਹ ਸਾਲੀਆਂ ਭੈਣਾਂ ਵਾਂਗੂ ਵੀ ਹੁੰਦੀਆਂ ਆ। ਅਗਰ ਰਿਸ਼ਤੇ 'ਚ ਲਾ ਲਓ, ਟੀਚਰਬਾਜ਼ੀ 'ਚ ਲਾ ਲਓ, ਤਾਂ ਸਾਲੀਆਂ ਨੂੰ ਬਹੁਤ ਟੀਚਰਾਂ ਵੀ ਕੀਤੀਆਂ ਜਾ ਸਕਦੀਆਂ ਆ, ਉਹ ਵੀ ਕੋਈ ਐਡੀ ਵੱਡੀ ਗੱਲ ਨਹੀਂ ਆ। ਮੇਰੇ ਵੀ ਖੁਦ ਦੇ 4 ਜੀਜੇ ਆ, ਅਸੀਂ ਵੀ ਬਹੁਤ ਮਜ਼ਾਕ ਕਰਦੇ ਹਾਂ। ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਅਸੀਂ ਇਹ ਸੋਚ ਲਈਏ ਕਿ ਉਹ ਸਾਡੇ 'ਤੇ ਨਿਗਾਹ ਰੱਖਦੇ ਆ, ਜਾਂ ਉਹ ਗਲਤ ਆ, ਹੈ ਨਾ। ਤੁਸੀਂ ਅੱਜ 16 ਸਾਲ ਬਾਅਦ ਤੁਸੀਂ ਆਹ ਚੀਜ਼ਾਂ ਲੈ ਕੇ ਆਹ ਮੁੱਦਾ ਉਠਾ ਰਹੇ ਆ, ਆਹ ਬੋਲ ਰਹੇ ਆ ਤੁਸੀਂ ਕਿ ਮੇਰੇ 'ਤੇ ਨਿਗਾਹ ਰੱਖਦਾ ਸੀ, ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਮੈਡਮ ਜੀ, ਤੁਸੀਂ ਇੰਨੇ ਕੁ ਕਿੱਥੋਂ ਦੇ, ਮੈਂ ਕਹਿੰਦੀ ਹਾਂ ਵੀ ਹੁਣ ਕੀ ਕਹਾਂ ਮੈਂ ਨਾ ਤੁਹਾਨੂੰ, ਕਿ ਤੁਸੀਂ
इन्ने सोहने आ कि तुहानू एक लैंबर सैनपुरी तुहानू तुहाडे ते ये चीज़ां रख रखूगा और तुहानू ये चीज़ कहूगा है ना। बल्कि उन्होंने नाल इन्नी इन्निया मॉडल्स इन्निया सोहनिया तो सोहनिया कुड़ियाँ उन्होंने नाल काम कर दियाँ बाहर अंदर वो रेंदे आ। आ हुण आ कि करोना दे करके वो थोड़ा जिहा अपनी फैमिली नू टाइम देण लगे सी, फैमिली दे नाल रहण लगे सीगे आ करोना दे करके है ना, वो फैमिली दे विच रह रहे सीगे ते तुहाडे तो वो चीज़ बर्दाश्त नहीं हुई कि वह हसदा खेडदा परिवार तुसी ऐ खेरू खेरू कर दिता। ऐदा दे एलीगेशन लगा रहे हो भी ऐदा दे इंसान दे उत्ते तुसी लगा रहे हो, तुसी ये सोचो कि वो तुहाडी भैन दा हसबेंड आ, तुसी केड़िया जे तुहाडा जे हुण मैं कहां मैं मेरे मेरे चार जीजे आ ते मैं जे ये चीज़ा सोचा अगर मेरा जीजा जां तुसी तुहाडे नाल तुहाडा जीजा तुहानूं ये बदसलूकी कर रहा है जां तुहानूं ये टीचरबाजी कर रहा है, तुहानूं इन्नी वड्डी गल कह रहा कि मैं तैनूं रखना चाहुंदा मैं तैनूं विआह करना चाहुंदा, ते मैडम जी तुसी उदों क्यों नहीं बोले, उदों क्यों नहीं बोला जो उन्होंने पैसे तो तुसी साइप्रस जाके ऐश करके आए हाँ है ना, साइप्रस गए हाँ तुसी उन्होंने पैसे तो तुसी ऐश की आ, उन्होंने तुहानूं पैसे नाल ला ला के तुहानूं विआह किया आ, तुहाडे विआह कीते सारियां भैणां दे तुहाडे खर्चे चके आ है ना, उदों तुसी क्यों नहीं बोले ये चीज़ से, उदों तुहानूं पैसे आउंदे सी जे अज्ज इंसान घर बैठ गया आ एक साल तो तुसी अज्ज उन्होंने इन्ना कर एलीगेशन लगाओगे तुसी, ये कित्थों दी इंसानियत आ है ना। ਤੁਸੀਂ ਆਪਣੀ ਭੈਣ ਦਾ ਘਰ ਉਜਾੜਨ ਵਾਸਤੇ ਇੰਨਾ ਗਿਰ ਗਏ ਹੋ ਕਿ ਤੁਸੀਂ ਇੰਨੇ ਇੰਨੇ ਵੱਡੇ ਐਲੀਗੇਸ਼ਨ ਲਗਾ ਰਹੇ ਉਹਨਾਂ ਦੇ ਉੱਤੇ। ਅੱਜ ਤਾਂ ਅਸੀਂ ਵੀ ਬੱਚਿਆਂ ਵਾਲੇ ਹਾਂ, ਅਸੀਂ ਬਿਲਕੁਲ ਸਾਡੇ ਮਾਂ ਪਿਓ ਉਹਨਾਂ ਦੇ ਨਾਲ ਸਾਨੂੰ ਪ੍ਰੋਗਰਾਮਾਂ ਲਈ ਭੇਜਦੇ ਸੀ, ਮੈਂ ਖੁਦ ਇੱਕ ਸਿੰਗਰ ਹਾਂ ਮੈਂ ਉਹਨਾਂ ਨਾਲ ਖੁਦ ਪ੍ਰੋਗਰਾਮ ਕਰਦੀ ਰਹੀ ਹਾਂ ਹੈ ਨਾ, ਸੇ ਸਾਨੂੰ ਨਹੀਂ ਕਦੀ ਉਹਨਾਂ ਨੇ ਇੱਦਾਂ ਦੀ ਨਜ਼ਰ ਨਾਲ ਦੇਖਿਆ, ਹਮੇਸ਼ਾ ਸਾਡੀ ਸਪੋਰਟ 'ਚ ਖੜੇ ਹੋਏ, ਹਮੇਸ਼ਾ ਸਾਡੇ ਨਾਲ ਖੜੇ ਹੋਏ ਆ, ਪੁੱਤ ਬੱਚਾ ਕਹਿਣ ਵਾਲੇ ਉਹ ਇਨਸਾਨ ਆ, ਔਰ ਤੁਸੀਂ ਉਹਨਾਂ 'ਤੇ ਇਹ ਐਲੀਗੇਸ਼ਨ ਲਗਾ ਰਹੇ ਹਾਂ ਐਡੇ ਐਡੇ ਵੱਡੇ ਵੱਡੇ, ਤੁਸੀਂ 1% ਨਹੀਂ ਸੋਚਿਆ ਕਿ ਉਹਨਾਂ ਦੇ ਬੱਚਿਆਂ 'ਤੇ ਕੀ ਅਸਰ ਪੈ ਰਿਹਾ ਆ, ਉਹਨਾਂ ਦੀ ਫੈਮਿਲੀ 'ਤੇ ਕੀ ਅਸਰ ਪੈ ਰਿਹਾ, ਔਰ ਉਹਨਾਂ ਦੀ ਵਾਈਫ ਜਿਹੜੀ ਕਿ ਇੰਨੀ ਅੱਛੀ ਇਨਸਾਨ ਆ, ਉਹ ਉਹਨਾਂ ਨੂੰ ਤੁਸੀਂ ਇੰਨਾ ਕੁਛ ਪੜ੍ਹਾ ਰਹੇ ਆ, ਇੰਨਾ ਕੁਛ ਸਿਖਾ ਰਹੇ ਆ, ਜਸਟ ਇੱਕ ਸਾਲ ਹੋ ਗਿਆ ਉਹਨਾਂ ਨੂੰ ਫੈਮਿਲੀ ਦੇ ਨਾਲ ਰਹਿੰਦਿਆਂ ਨੂੰ, ਅਦਰਵਾਈਜ਼ ਤਾਂ ਉਹ ਇੰਨਾ ਰਹਿੰਦੇ ਹੀ ਨਹੀਂ ਉੱਥੇ, ਰਹਿੰਦੇ ਨਹੀਂ ਸੀਗੇ ਉਹ, ਉਹਨਾਂ ਦੇ ਟੂਰ ਹੀ ਹੁੰਦੇ ਸੀਗੇ, ਉਹ ਸਾਨੂੰ ਨਹੀਂ ਕਦੀ ਇੰਨਾ ਮਿਲੇ ਹੈ ਨਾ। ਜੇ ਉਹ ਆਪਣੀ ਫੈਮਿਲੀ ਦੇ ਨਾਲ ਰਹਿ ਰਹੇ ਆ ਤਾਂ ਤੁਸੀਂ ਉਹਨਾਂ ਤੋਂ ਇੰਨਾ ਕੁ ਦੂਰ ਕਰ ਦਿੱਤਾ ਫੈਮਿਲੀ ਨੂੰ, ਕਿੱਥੇ ਤੱਕ ਲੈ ਆਏ ਤੁਸੀਂ, ਕਿਉਂਕਿ ਇੱਕ ਜਿਹੜਾ ਸੈਲੀਬ੍ਰਿਟੀ ਹੁੰਦੀ ਹੈ ਤੁਸੀਂ ਇੰਨਾ ਕੁ ਉਹਨਾਂ ਨੂੰ ਜੋੜ ਰਹੇ, ਇੱਕ ਉਹਨਾਂ ਦੇ ਘਰ 'ਚ ਕੰਮ ਕਰਨ ਵਾਲੀ ਨਾਲ ਜੋੜ ਦਿੱਤਾ, ਬਲਕਿ ਉਹਨਾਂ ਨੇ ਆਪਣੇ ਘਰ ਦੇ ਵਿੱਚ ਕੰਮ ਕਰਨ ਵਾਲੀ ਕੁੜੀ ਨੂੰ ਵੀ ਧੀਆਂ ਵਾਂਗੂ ਰੱਖਿਆ ਔਰ ਉਹਨੂੰ ਧੀਆਂ ਵਾਂਗੂ ਵਿਆਹਿਆ। ਇਹ ਸਾਡੀ ਅੱਖੀ ਦੇਖਣ ਦੀ ਗੱਲ ਆ, ਹੱਥੀਂ ਵਿਆਹਿਆ ਉਹਨਾਂ ਨੇ ਹੈ ਨਾ, ਅਤੇ ਤੁਸੀਂ ਉਹਨਾਂ 'ਤੇ ਉਸ ਕੁੜੀ 'ਤੇ ਵੀ ਤੁਸੀਂ ਇੰਨੀ ਐਲੀਗੇਸ਼ਨ ਲਗਾ ਦਿੱਤੇ, ਇੰਨੀਆਂ ਉਂਗਲੀਆਂ ਚੱਕਤੀਆਂ, ਤੁਸੀਂ ਇੱਕ ਔਰਤ ਹੋ ਕੇ ਤੁਸੀਂ ਕਿੰਨੀਆਂ ਕੁੜੀਆਂ ਵਿੱਚ ਘੜੀਸ ਰਹੇ, ਕਿੰਨੀਆਂ ਕਿੰਨੀ ਐਲੀਗੇਸ਼ਨ ਲਗਾ ਰਹੇ ਸਿਰਫ ਆਪਣੇ ਆਪ ਨੂੰ ਸੈਟਿਸਫਾਈ ਕਰਨ ਵਾਸਤੇ, ਆਪਣੀ ਹਿੰਡ ਪੁਗਾਉਣ ਵਾਸਤੇ, ਆਪਣੀ ਭੈਣ ਦਾ ਘਰ ਤੋੜੇ ਜਾ ਰਹੇ ਇੰਨੇ ਐਲੀਗੇਸ਼ਨ, ਕੱਲ੍ਹ ਨੂੰ ਉਹਨਾਂ ਦੀ ਫੈਮਿਲੀ ਉਹਨਾਂ ਦੀ ਰਹਿਣੀ ਆ, ਉਹਨਾਂ ਦੇ ਬੱਚੇ ਉਹਨਾਂ ਦੇ ਰਹਿਣੇ ਆ, ਕੱਲ੍ਹ ਉਹਨਾਂ ਨੇ ਇਕੱਠੇ ਹੋ ਜਾਣਾ ਆ। ਅਤੇ ਆਹ ਜਿਹੜੀ ਚੀਜ਼ ਤੁਸੀਂ ਅੱਜ ਕੀਤੀ ਹੋਈ ਆ, ਤੁਸੀਂ ਆਪਣੇ ਆਪ ਸੋਚੋ ਕਿ ਇਹ ਕਰਨ ਵਾਲੀ ਚੀਜ਼ ਹੈ ਜਿਹੜੀ ਤੁਸੀਂ ਕੀਤੀ ਹੋਈ ਆ। ਸੋ ਸਾਡਾ ਜਿਹੜਾ ਪੂਰਾ ਹੀ ਸੰਗੀਤਕ ਪਰਿਵਾਰ ਆ, ਸੰਗੀਤਕ ਫੈਮਿਲੀ ਆ, ਸਾਰੇ ਹੀ ਕਲਾਕਾਰ ਭਾਈਚਾਰਾ ਆ, ਉਹ ਸਾਰਾ ਹੀ ਲੈਂਬਰ ਸੈਨਪੁਰੀ ਭਾਈ ਦੇ ਨਾਲ ਖੜੇ ਹਾਂ ਅਸੀਂ, ਕਿਉਂਕਿ ਸਾਨੂੰ ਪਤਾ ਆ, ਅਸੀਂ ਪਰਸਨਲੀ ਉਹਨਾਂ ਨੂੰ ਜਾਣਦੇ ਹਾਂ। ਤੁਸੀਂ 14-15 ਸਾਲ ਦੇ ਵਿੱਚ ਇੰਨਾ ਨਹੀਂ ਜਾਣਿਆ ਉਹਨਾਂ ਨੂੰ, ਜਦੋਂ ਤੱਕ ਉਹ ਤੁਹਾਨੂੰ ਪੈਸੇ ਖਵਾਉਂਦਾ ਸੀ ਉਦੋਂ ਤੱਕ ਲੈਂਬਰ ਸੈਨਪੁਰੀ ਸਹੀ ਸੀਗਾ, ਜਦੋਂ ਲੈਣਾ ਦੇਣਾ ਖਾਣਾ ਪੀਣਾ ਬੰਦ ਕਰਾ ਦਿੱਤਾ ਉਦੋਂ ਲੈਂਬਰ ਸੈਨਪੁਰੀ ਗਲਤ ਹੋ ਗਿਆ। ਉਹ ਤੁਹਾਡੀਆਂ ਸ਼ਕਲਾਂ ਦੇਖ ਕੇ ਮੈਂ ਹੁਣ ਕੀ ਕਹਾਂ, ਕਿਉਂਕਿ ਸਾਡੀ ਭਾਬੀ ਨੂੰ ਉਹ ਚੀਜ਼ ਦਾ ਦੁੱਖ ਲੱਗਣਾ ਜੇ ਅਸੀਂ ਤੁਹਾਨੂੰ ਕੁਛ ਬੋਲਾਂਗੇ, ਪਰ ਜੋ ਤੁਸੀਂ ਸਾਡੇ ਲੈਂਬਰ ਸੈਨਪੁਰੀ ਜੀ ਨੂੰ ਸਾਡੇ ਭਾਜੀ ਨੂੰ ਬੋਲਿਆ ਹੈ ਨਾ, ਉਹਦਾ ਦੁੱਖ ਸਾਨੂੰ ਵੀ ਲੱਗਦਾ ਆ, ਹੈ ਨਾ। ਅੱਜ ਮੈਂ ਜੇ ਹੁਣ ਨਹੀਂ ਬੋਲ ਰਹੀ ਤਾਂ ਮੈਂ ਸਿਰਫ ਭਾਬੀ ਦੇ ਕਰਕੇ ਨਹੀਂ ਬੋਲ ਰਹੀ ਹਾਂ, ਜੇ ਤੁਹਾਨੂੰ ਮੈਂ ਤੁਹਾਡੀ ਹੀ ਅਸਲੀਅਤ ਦਿਖਾ ਦੇਵਾਂ ਕਿ ਤੁਸੀਂ ਕੀ ਹੋ, ਇੱਕ ਭੈਣ ਦਾ ਘਰ ਤੋੜਨ ਵਾਲੀ ਜਨਾਨੀ ਉਹ ਕੀ ਹੋਊਗੀ, ਔਰ ਐਡੇ ਵੱਡੇ ਗੱਲਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਇਹ ਤਾਂ ਜੀ ਮੇਰੇ 'ਤੇ ਬੁਰੀ ਨਜ਼ਰ ਰੱਖਦੇ, ਦੁਰ ਫਿੱਟੇ ਮੂੰਹ ਤੇਰੇ ਜਨਾਨੀ ਹੋਣ ਦੇ, ਹੈ ਨਾ, ਲਾਹਨਤ ਤਾਂ ਮੈਂ ਤਾਂ ਕਹਿੰਦੀ ਇੱਦਾਂ ਦੀ ਔਰਤ ਹੋਣ 'ਤੇ ਤੇਰੇ, ਜਦੋਂ ਭੈਣ ਦਾ ਘਰ ਵਸਾਉਣਾ ਹੋਵੇ ਨਾ ਇੱਦਾਂ ਦੀਆਂ ਚੀਜ਼ਾਂ ਨੂੰ ਤਾਂ 100 ਪਰਦੇ ਪਾ ਲੈਂਦੀਆਂ ਭੈਣਾਂ, ਪਰ ਇੱਦਾਂ ਦਾ ਇਨਸਾਨ ਤਾਂ ਉਹ ਹੈ ਹੀ ਨਹੀਂ ਆ ਜਿਹੜੀਆਂ ਤੁਸੀਂ ਸ਼ਰੇਆਮ ਉੱਠ ਕੇ ਕਹਿ ਰਹੇ ਹੋ।
है ना, जिहड़ा तुसीं शरेआम उठ के कह रहे हो कि इह तां जी मेरे ते बुरी नज़र रखदा सी, इहनां दे माँ पे चले जांदे जी समोसे लैण जी ते सानूं अंदर डक लैंदा सी, दुर फिटे मूँह तुहाडे। एक औरत हो के, औरत तो छड्डो गल, एक भैण हो के तू भैण दा घर थोड़ी जा रही है, ये कित्थों दी इंसानियत है तुहाडी? और तुहानूं बच्चे नहीं दिसे, तुहानूं उहनां दी कुड़ी नहीं दिसी कि जवान धी उहनां दी हो रही आ, वह नहीं दिसी तुहानूं? और तुसी बच्चियां नूं इन्ना रटा दिता, मैं तां बच्चे जिहड़ां दी बच्चियां दे मूंह च जबान नहीं सीगी, तुसी ओह बच्चियां नूं इन्ना कुछ पढ़ा छड्डिया, इन्ना कुछ तुसी ओह बच्चियां नूं सिखा दिता है। और बुरी संगत बुरी संगत ही हुंदी है, सही मायने च अगर वह बच्चा अपने बच्चों नूं डांटदा अपने बच्चों नूं रोकदा वह तो उहदा हक है, उहदा फर्ज है। अज मैं अपने बच्चे नूं रोकदी हाँ, मेरा बच्चा दो थोड़ी देर मोबाइल फड़दा तो मैं उहनूं रोकदी हाँ, उहनां दी आइज़ ते इफेक्ट पैंदा आ, मैं उहनूं रोकूंगी। और लाजम एक फादर जिहड़ा एक बाप का फर्ज आ अपने बच्चे नूं सही रास्ता दिखाउणा, अपने बच्चे नूं डांटना। और तुसी ये चीज़ां का इन्ना वड्डा इशू बना के रखिया होया आ, जिहड़ी परसनल तुहाडी सीगी वह परसनल ही कढ़णी सीगी। और अद्धी रात तुसी इन्ने मीडिया बुला के तुसी वह जिहड़े इन्ने मीडिया नूं बुला के तुसी इन्ना कुछ कर दिता, वह तुहाडी प्लैनिंग सीगी ना ये सारी। हाँ जी, साढ़े अमरजीत रविदासी है जी लाइव साढ़े नाल जुड़े हैं, बिल्कुल भाजी असी उन्होंने लाइव असी ना उन्होंने परसनली मिले हाँ। सानू दुख हो रहा अज जो किसी का बसया बसाया घर उजड़ रहा हो सामने ना, असी उन्होंने कुछ नहीं लगते, असी सिर्फ उन्होंने धर्म के रिश्ते हाँ, है ना। इन्हों की तो सगी भैन है ना, वह भाभी जी इन्हों की सगी भैन आ, पर घर तोड़न तो 100% लगे हुए हैं, बस कि घर टुट जाए भी कुछ बचे ना। अगे वह इदा हडंका बजा के कह रही है कि असी तो खर्चा लवेंगे, भी तू कौन होंगी खर्चे लैन वाली? आ 16 साल तो अपने परिवार को पाल रहा, वो अपने परिवार की हर एक डिमांड हर एक खुशी पूरी कर रहा, तो तू खर्चे तो ला लेना चाहनी है, उन्होंने खर्चा किन्ना लगवा देंगी तू उन्होंने? जेडे बच्चे अज ऐश कर रहे हैं, अज ऐश की अजकल साढ़े बच्चे तरसते हैं बाहर विदेशों जाने, वो इन्नी छोटी उम्र च हर एक देश घूम के आ चुके हैं। और उन्होंने बच्चों तू सारिया सुविधावान तो हटा के और उन्होंने खर्चे तो लगवा चाहनी है? ला रहा तो मैं कहनी इदा की भैन से जिहड़ा अपनी भैन के बच्चों नूं रोलना चाहुंदी आ। एक्चुअली जिहड़ा ये जैलसी है इहदी कि ये इदां दी भैन जिहड़ी इन्नी सुखी बस क्यों रही है ना। और चुकना कहिंदे आ पत्थर पाड़ दिंदी है, तो ये चुकना दे विच जिहड़ा उन्हां दा घर ना खेरू खेरू कर छड्डिया ये जनानी ने, उन्हां दीआं भैणां ने साढ़े सामने सानू पता है इलाज करवाउंदे रहे लंबर भाजी, ब्याह तुहाडे कीते आ, सारा कुछ कीता आ, हर एक तुहानू सुविधा दित्ती आ, हर एक चीज़ तुहानू दिंदे आ। बिल्कुल भाजी, मीडिया का देखो जी इन्ने मसले होंगे आ, मीडिया उत्थे नहीं पहुँचता, पर इदा सैलीब्रिटी के अपने फेम खट्टण वास्ते ना अपने व्यू लैण वास्ते तुसीं किसी के घर की इन्नी मिट्टी पलीत कर दिती आ, किहदे घर च लड़ाई नहीं होंदी, किहदे घर च कुट कटापा नहीं हुंदा तीवीं आदमी च? इत्थे मैं तो कहिंदी 50% इन्ना क घर दे होंदे आ कि कदी जनानी ने घर वाला कुटता, कदी घर वाले ने जनानी कुटती है ना, कभी बाहर निकल गए तो कभी अंदर आ गए, कभी गुस्से होकर पेके चले गए। यद मतलब यह थोड़ी है कि ये लैंबर सहनपुरी तुम इन्ना अड़ा दो, तुम लैंबर सहनपुरी का पता होने के बावजूद भी तुम मीडिया से इन्ना उछाल रहे हो, उन्होंने भी तुम मीडिया से इन्ना उछाले जा रहे हो लैंबर सहनपुरी भी। भाई हैरानी हो रही आ मैनू इदा की फैमिली नू देख के कि तुसी अपनी भैन का घर इन्ना क उजाड़ छड़िया, इन्ना कुछ बखिया बात कर दिता उन्होंने घर का, इदा दिया भैन दे मैं कहती लानत होनी चाहिए आ। एक बसिया होया घर इन्ना सोहना उन्होंने बड़ा सोहना है ना, ये तुसी समझ ही नहीं आ रही मैनू तो। मैं सानू 16 साल हो गए उन्होंने नाल रेंद्या नू, उन्होंने नाल काम करदिया नू, अज भी उन्होंने आवाज मारो तो वह उस दब्बे पैरी उस टाइम आ वह जो असं उन्होंने कहने कि भाजी सानू तुहाडी इत्थे लोड़ आ, भाजी आह चीज़ तुहाडे तो करवानी आ, भाजी इत्थे असीं विआह रखिया आ, इत्थे मर्ग हो गया, वह उस टाइम आउंदे आ। और वह फीलिंग नू समझण वाले आ, रिश्तियां नू समझण वाले इंसान आ। जे नहीं है तो मैं तुहानूं होर दिखा दिंदी हाँ, एड्डी नहीं आ कि तुसी
समझ सकते हैं ना। आ देख लो कि आ साड़ी भाण जी का घेर लैके गए सीगे असी, अज तो तकरीबन 9 साल 10 साल की कुड़ी हो गई है, 11 साल की कुड़ी हो गई है, ये 11 साल पुरानी पिक्चर आ साड़ी है ना भाजी नाल। ਤੁਸੀਂ ਇੱਥੋਂ ਸਮਝ ਸਕਦੇ ਆ ਵੀ ਉਹ ਕਿੰਨੇ ਕੁ ਫੈਮਿਲੀ ਫੰਕਸ਼ਨ 'ਚ ਇੰਨੀ ਸੈਲੀਬ੍ਰਿਟੀ ਐਡੇ ਵੱਡੇ ਹੋ ਕੇ ਵੀ ਉਹ ਫਿਰ ਵੀ ਕਦੀ ਉਹਨਾਂ ਨੇ ਇਹ ਨਹੀਂ ਕਿਹਾ ਵੀ ਮੈਨੂੰ ਉੱਥੇ ਕੋਈ ਤੰਗ ਕਰੂ ਹੈ ਨਾ। ਕੋਈ ਹੁਣ ਸਾਡੇ ਵਿਆਹ ਸੀਗਾ, ਅਸੀਂ ਇਕੱਠੇ ਸੀ, ਹੁਣ ਸਾਡੇ ਥੋੜ੍ਹੇ ਦਿਨ ਪਹਿਲਾਂ ਡੈਥ ਹੋਈ, ਉਦੋਂ ਅਸੀਂ ਇਕੱਠੇ ਸੀ। ਹਰ ਇੱਕ ਰਿਸ਼ਤੇ ਨੂੰ ਸਮਝਣ ਵਾਲੇ ਇਨਸਾਨ ਆ। ਔਰ ਤੁਸੀਂ ਖੁਦ ਸੋਚੋ ਵੀ ਜਿਹੜਾ ਇਨਸਾਨ ਇੰਨਾ ਸਮਝਦਾ ਹੋਵੇ ਉਹ ਆਪਣੀ ਫੈਮਿਲੀ ਨੂੰ ਕਿਉਂ ਇੱਦਾਂ ਕਰੂਗਾ। ਔਰ ਆਹ ਫੁੱਲ ਭਰ ਕੁੜੀ ਸੀ ਹਰਨੂਰ, ਜਿਸ ਨੂੰ ਕਿ ਇਹ ਤੁਸੀਂ ਦੇਖ ਲਿਆ ਹੈ ਨਾ ਕਿ ਜਿਹਨੂੰ ਇੰਨਾ ਰੱਟਾ ਲਗਵਾਇਆ ਹੋਇਆ ਆ। ਔਰ ਬੱਚੇ ਇੰਨੇ ਨੋਟੀ ਬੱਚੇ ਆ ਇੰਨੇ ਹੈ ਨਾ, ਔਰ ਸੱਚੀ ਮੈਨੇ 'ਚ ਉਹਨਾਂ ਨੂੰ ਡਾਂਟਣਾ ਵੀ ਚਾਹੀਦਾ ਬੱਚਿਆਂ ਨੂੰ, ਔਰ ਬੱਚਿਆਂ ਨੂੰ ਡਾਂਟਿਆ ਆ ਉਹ ਇੱਕ ਬਾਪ ਦਾ ਹੱਕ ਹੈ, ਬਾਪ ਦਾ ਫਰਜ਼ ਆ ਉਹਨਾਂ ਨੂੰ ਡਾਂਟਣਾ। ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਇੱਕ ਤਾਂ ਕਰੋਨਾ ਦੀ ਮਾਰ, ਉੱਤੋਂ ਔਨਲਾਈਨ ਪੜ੍ਹਾਈਆਂ, ਬੱਚਿਆਂ ਦੇ ਆਈਸ 'ਤੇ ਇਫੈਕਟ ਪੈਂਦਾ ਫੋਨ ਚਲਾਉਣ ਦੇ ਨਾਲ, ਔਰ ਬੱਚਿਆਂ ਨੂੰ ਫੋਨ ਦੀ ਕਿਹੜੀ ਫੈਸਿਲਿਟੀ ਮਿਲ ਗਈ, ਔਰ ਬੱਚੇ ਤਾਂ ਮੈਂਟਲੀ ਇੰਨੇ ਪਾਗਲ ਹੋ ਗਏ ਬੱਚੇ ਕਿ ਬਸ ਫੋਨ ਫੋਨ ਪੜ੍ਹਨ ਦੇ ਬਹਾਨੇ ਵੀ ਫੋਨ 'ਤੇ ਗੇਮਾਂ ਚਲਾਉਂਦੇ ਆ। ਔਰ ਰੋਕਣਾ ਚਾਹੀਦਾ ਇਸ ਚੀਜ਼ ਤੋਂ। ਮੈਂ ਖੁਦ, ਮੇਰਾ ਬੇਟਾ ਆਇਆ 9 ਸਾਲ ਦਾ, ਮੈਂ ਖੁਦ ਰੋਕਦੀ ਹਾਂ ਉਹਨੂੰ ਹੈ ਨਾ। ਕੌਣ ਨਹੀਂ ਬਾਪ ਰੋਕਦਾ ਹੈਗਾ ਉਹਨਾਂ ਨੂੰ ਫੋਨਾਂ ਤੋਂ, ਉਹਨਾਂ ਨੂੰ। ਹਾਂ ਉਹਨਾਂ ਦੀ ਬੇਟੀ ਆ, ਬੇਟੀ ਦੇ ਪ੍ਰਤੀ ਉਹਨਾਂ ਦਾ ਫਰਜ਼ ਬਣਦਾ ਆ ਕਿ ਆਪਣੀ ਬੇਟੀ ਨੂੰ ਡਾਂਟ ਕੇ ਰੱਖਣਾ ਆ, ਆਪਣੀ ਬੇਟੀ ਨੂੰ ਸਮਝਾ ਕੇ ਰੱਖਣਾ ਆ, ਕਿਉਂਕਿ ਅੱਜ ਕੱਲ੍ਹ ਦੇ ਮਾਹੌਲ ਹੀ ਇੰਨੇ ਖਰਾਬ ਆ। ਔਰ ਬੇਟੀ ਹਰਨੂਰ ਇੰਨੀ ਚੰਗੀ ਬੇਟੀ ਆ, ਮੈਂ ਕਹਿੰਦੀ ਹਾਂ ਵੀ ਕੁੜੀ ਇੰਨੀ ਚੰਗੀ ਆ ਉਹ, ਔਰ ਇਹਨੂੰ ਇੰਨਾ ਰੱਟਾ ਲਗਵਾਇਆ ਹੋਇਆ। ਸੱਚੀ ਗੱਲ, ਸਾਡੇ ਜੈਪਿੰਗ ਭਾਜੀ ਬੋਲ ਰਿਹਾ ਕਿ ਬੇਟੀ ਨੂੰ ਬਿਲਕੁਲ ਰੱਟਾ ਲਗਵਾਇਆ ਭਾਜੀ। ਉਹਨਾਂ ਨੇ ਵੀ ਇੰਨੀਆਂ ਸ਼ੈਤਾਨ ਔਰ ਸ਼ਾਤਿਰ ਦਿਮਾਗ ਦੀਆਂ ਜਨਾਨੀਆਂ ਨਾ ਉਹ, ਜਿਹੜੀਆਂ ਜਿਨ੍ਹਾਂ ਨੇ ਆਪਣੀ ਭੈਣ ਦਾ ਰਿਸ਼ਤਾ ਨਹੀਂ ਸਮਝਿਆ, ਉਹਨਾਂ ਨੇ ਬੱਚੀ ਨੂੰ ਕੀ ਸਮਝਾਉਣਾ ਆ। ਪਹਿਲੀ ਗੱਲ ਤਾਂ ਅਗਰ ਉਹ ਇੰਨੀਆਂ ਲਿਆਕਤ ਵਾਲੀਆਂ, ਉਹਨਾਂ ਨੂੰ ਬੱਚੀ ਨੂੰ ਅੱਗੇ ਲੈ ਕੇ ਨਹੀਂ ਆਉਣਾ ਚਾਹੀਦਾ। ਬੱਚਿਆਂ ਤੋਂ ਕੀ, ਅਗਰ ਤੁਸੀਂ ਐਡੇ ਐਡੇ ਐਲੀਗੇਸ਼ਨ ਲਗਾਏ ਜਾ ਰਹੇ ਆ ਤਾਂ ਬੱਚਿਆਂ ਤੋਂ ਬੁਲਵਾ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ? ਬੱਚੇ ਤਾਂ ਉਹਨਾਂ ਦੇ ਰਹਿਣੇ ਆ, ਹੈ ਨਾ, ਬੱਚੇ ਤਾਂ ਉਹਨਾਂ ਦੇ ਰਹਿਣੇ ਆ। ਔਰ ਇੰਨੀ ਇਹਨਾਂ ਦੀ ਮਾਨਸਿਕਤਾ ਖਰਾਬ ਆ, ਉੱਤੋਂ ਕਹਿ ਰਹੀ ਆ ਅਸੀਂ ਤਾਂ ਇੱਥੋਂ ਖਰਚੇ ਲਵਾਂਗੇ, ਅਸੀਂ ਤਾਂ ਇੱਥੋਂ ਇੱਦਾਂ ਕਰਾਂਗੇ। ਫਿੱਟੇ ਮੂੰਹ ਖਰਚੇ ਲੈਣ ਵਾਲੀ ਹੈ, ਇੰਨਾ ਵਰਲਡ ਘੁਮਾ ਦਿੱਤਾ ਬੱਚਿਆਂ ਨੂੰ, ਤੂੰ ਖਰਚੇ ਤਾਂ ਰੱਖਣੇ ਚਾਹੁੰਦੀ ਬੱਚੇ? ਔਰ ਮੈਂ ਭਾਬੀ ਜੀ ਨੂੰ ਰਿਕੁਐਸਟ ਕਰਨਾ ਚਾਹਾਂਗੀ, ਭਾਬੀ ਕਿ ਇੱਦਾਂ ਦੀਆਂ ਭੈਣਾਂ ਦੇ ਮਗਰ ਲੱਗਣ ਦੀ ਜ਼ਰੂਰਤ ਨਹੀਂ ਹੈ। ਆਪਣਾ ਘਰ ਸੰਭਾਲੋ ਔਰ ਤੁਸੀਂ ਆਪਣੇ ਪਰਿਵਾਰ ਨੂੰ ਸੰਭਾਲੋ, ਔਰ ਉਹ ਬਹੁਤ ਅੱਛੇ ਇਨਸਾਨ ਆ। ਹਾਂ, ਅਗਰ ਤੁਸੀਂ ਕੁਛ ਦੇਖਿਆ ਆ, ਕੁਛ ਗਲਤੀ ਆ, ਉਹਨੂੰ ਬੈਠ ਕੇ ਤੁਸੀਂ ਦੋਨਾਂ ਦਾ ਹੱਕ ਬਣਦਾ, ਤੁਸੀਂ ਤੀਵੀਂ ਆਦਮੀ ਦਾ ਹੱਕ ਬਣਦਾ ਕਿ ਤੁਸੀਂ ਆਪਣੇ ਆਪ ਨੂੰ ਬੈਠ ਕੇ ਸੈਟ ਆਊਟ ਕਰੋ ਉਹ ਚੀਜ਼ ਨੂੰ, ਨਾ ਮੀਡੀਆ 'ਚ ਛਾਲੋ। ਤੁਹਾਨੂੰ ਵੀ ਪਤਾ ਹੈ ਕਿ ਉਹ ਇੱਕ ਨੋਰਮਲ ਇਨਸਾਨ ਨਹੀਂ, ਨੋਰਮਲ ਪੀਪਲ ਨਹੀਂ ਆ, ਉਹ ਇੱਕ ਪਬਲਿਕ ਫਿਗਰ ਆ, ਉਹ ਪਬਲਿਕ ਇਹਦਾ ਹੀ ਫਾਇਦਾ ਉਠਾ ਰਹੀ ਆ ਇਹ ਜਿਹੜੀਆਂ ਤੁਹਾਡੀਆਂ ਭੈਣਾਂ ਆ, ਹੈ ਨਾ ਬਾਬੀ ਜੀ, ਔਰ ਜਿਹੜੀਆਂ ਨੰਬਰ ਪਹਿਲੀਆਂ ਸਾਲੀਆਂ ਆ, ਇਹਦਾ ਹੀ ਫਾਇਦਾ ਉਠਾ ਰਹੀ ਆ, ਕਿਉਂਕਿ ਪਤਾ ਆ ਵਰਲਡ ਫੇਮ ਇਨਸਾਨ ਆ ਉਹ ਪਬਲਿਕ ਫਿਗਰ ਹੈਗੇ ਆ, ਹੈ ਨਾ, ਇੱਕ ਸੈਲੀਬ੍ਰਿਟੀ ਆ ਉਹ, ਸਾਡੇ ਪੰਜਾਬ ਦੀ ਮੰਨੀ ਪਰਮੰਨੀ ਸੈਲੀਬ੍ਰਿਟੀ ਆ ਉਹ। ਕਿਹਦੇ ਘਰ 'ਚ ਲੜਾਈਆਂ ਨਹੀਂ ਹੁੰਦੀਆਂ? ਇਹ ਕੋਈ ਗੱਲ ਵੱਖਰੀ ਹੈ ਕਿ ਮੈਂਬਰ ਸਨਪੁਰ ਦੀ ਘਰ ਲੜਾਈ ਹੋ ਗਈ? ਔਰ ਮੀਡੀਆ ਇੰਨਾ ਕਮੀਨਾ, ਮੀਡੀਆ ਜਿਹੜਾ ਕਿ ਇੰਨੀ ਤੁਸੀਂ ਕਮੀਨਤਾ ਦਿਖਾ ਰਹੇ ਹੈ ਕਿ ਕਿਸੇ ਦੇ ਘਰ ਨੂੰ ਤੁਸੀਂ ਇੰਨਾ ਉਛਾਲੇ ਜਾ ਰਹੇ, ਔਰ ਉਹਨਾਂ ਦੇ ਬੱਚਿਆਂ ਨੂੰ ਤੁਸੀਂ ਇੰਨਾ ਅੱਗੇ ਲੈ ਕੇ ਆ ਰਹੇ, ਕੀ ਅਸਰ ਪੈ ਰਿਹਾ ਉਹਨਾਂ ਦੇ ਬੱਚਿਆਂ 'ਤੇ? ਤੋਬਾ, ਮੈਂ ਤਾਂ ਕਹਿੰਦੀ ਇੱਦਾਂ ਦੇ ਲੋਕਾਂ ਦੀ ਤੁਸੀਂ ਲਾ ਕੇ ਤਮਾਸ਼ਾ ਦੇਖਦੇ, ਕਿਹਦੇ ਘਰ 'ਚ ਨਹੀਂ ਹੁੰਦਾ? ਜਿਹੜੇ ਤਮਾਸ਼ਾ ਜਿਹੜੇ ਵਿੱਚ ਫਾਲਤੂ ਕਮੈਂਟ ਕਰਦੇ ਆ ਨਾ, ਜਨਾਨੀਆਂ ਸਹੀ ਆ, ਉਹ ਸਹੀ ਆ, ਤੁਸੀਂ ਉਹਨਾਂ ਦੀ ਬੋਲਬਾਣੀ ਤੋਂ ਲਗਾ ਲਓ ਕਿ ਜਨਾਨੀਆਂ ਕਿੰਨੀਆਂ ਕੁ ਸਹੀ ਆ ਉਹ, ਹੈ ਨਾ। ਇੱਕ ਸਟੇਟਮੈਂਟ ਆਈ ਉਹਨਾਂ ਦੀ ਕਿ ਠੀਕ ਹੈ, ਉਹਨਾਂ ਨੂੰ ਕਰਨ ਦਿਓ ਬਾਈ, ਉਹਨਾਂ ਦੇ ਘਰ ਦਾ ਮਾਮਲਾ ਆ, ਉਹਨਾਂ ਨੂੰ ਬੈਠ ਕੇ ਸੈਟ ਆਊਟ ਕਰਨ ਦਿਓ, ਉਹਨਾਂ ਨੂੰ ਬੈਠਣ ਦਿਓ, ਇਕੱਠੇ ਕਰੋ ਉਹਨਾਂ ਨੂੰ, ਨਾ ਕਿ ਤੋੜੋ। ਇਹ ਕੋਈ ਅੱਜ ਕੱਲ੍ਹ ਦੀ ਲੜਾਈ, ਅੱਜ ਕੱਲ੍ਹ ਦੀ ਮੈਰਿਡ ਲਾਈਫ ਨਹੀਂ ਹੈ, ਉਹਨਾਂ ਦੇ 16 ਸਾਲ ਹੋ ਗਏ ਆ ਲਾਈਫ ਨੂੰ, ਉਹਨਾਂ ਦੀ ਚੱਲਦੀ ਨੂੰ, ਹੈ ਨਾ। ਉਹਨਾਂ ਦੀ ਵਿਆਹ ਮੈਰਿਡ ਲਾਈਫ ਬੜੀ ਸੋਹਣੀ ਚੱਲ ਰਹੀ ਹੈ, ਅਸੀਂ ਖੁਦ ਦੇਖਦੇ ਹਾਂ, ਅਸੀਂ ਗਵਾਹ ਹਾਂ ਉਸ ਚੀਜ਼ ਦੇ, ਕਿਉਂਕਿ ਅਸੀਂ ਫੈਮਿਲੀ ਮੈਂਬਰ ਵਾਂਗੂ ਰਹਿੰਦੇ ਹਾਂ। ਔਰ ਤੁਸੀਂ ਇੱਦਾਂ ਦੀ ਐਲੀਗੇਸ਼ਨ ਲਾ ਰਹੇ ਮੈਡਮ ਜੀ, ਤੁਸੀਂ ਸ਼੍ਰੀਦੇਵੀ ਹੋ ਜਾਂ ਤੁਸੀਂ ਐਸ਼ਵਰੀਆ ਰਾਏ ਹੋ, ਤੁਹਾਡੇ 'ਤੇ ਬੁਰੀ ਨਜ਼ਰ ਰੱਖਣੀ ਹੈ? ਫਿੱਟੇ ਮੂੰਹ, ਐਡੀ ਮਾਨਸਿਕਤਾ ਗੰਦੀ, ਉਹੀ ਫਿਰ ਵੀ ਛੋਟੀ ਸੋਚ, ਛੋਟੀ ਸੋਚ ਜਿਹੜੀ ਹੈ ਨਾ, ਇੱਕ ਅਨਪੜ੍ਹਤਾ ਵੀ ਮਾਰ ਜਾਂਦੀ ਬੰਦੇ ਨੂੰ। ਇੰਨੀ ਛੋਟੀ ਸੋਚ ਹੈ ਤੇਰੀ, ਇੰਨੀ ਛੋਟੀ ਸੋਚ ਦੀ ਮਾਲਕ ਆ ਇਹ ਸਾਲੀ, ਹੈ ਨਾ,
कि जिहड़े एडे वड्डे वड्डे एलीगेशन लगा रही आ, एक काम वाली दे नाल जदों है ना एक पब्लिक फिगर हुंदा इंसान, उहनूं तां फूक फूक के पैर रखणे पैंदे आ, है ना। पर यह गल सही आ कि जदों मारदा ना अपने ही मारदे आ, और तुसीं गल साबित करती आ कि जदों भी मारदे ना अपने ही मारदे आ, और तुसीं अपने च शामिल हो के उहनां दा घर बर्बाद कर छड्डिआ जी, है ना। इन्ने घर दे बच्चे घरों बघार करी जा रहे हो तुसीं, और खर्चे ते लवा रही उहनां दे बच्चे। ਤੁਸੀਂ ਆਪਣੇ ਆਪ ਸੋਚੋ, ਹੈ ਨਾ। ਵਸਿਆ ਵਸਾਇਆ ਘਰ, ਇੱਕ ਤੁਹਾਨੂੰ ਰਹਿਣ ਨੂੰ ਦਿੰਦੇ, ਇੱਕ ਤੁਹਾਨੂੰ ਖਾਣ ਨੂੰ ਦਿੰਦੇ, ਉਹ ਹਰ ਇੱਕ ਚੀਜ਼ਾਂ ਹਰ ਇੱਕ ਤਰ੍ਹਾਂ ਤੁਹਾਨੂੰ ਫੈਸਿਲਿਟੀਆਂ ਦਿੱਤੀਆਂ ਹੋਈਆਂ ਆ, ਔਰ ਤੁਸੀਂ ਉਹਨਾਂ ਦੇ ਘਰ ਨੂੰ ਉਜਾੜਨ ਲੱਗੇ ਹੋਏ ਆ, ਮਤਲਬ ਉਹ ਗੱਲ ਸੱਚੀ ਹੋ ਗਈ। ਬੇਗਾਨਿਆਂ ਨੇ ਸਾਡੇ ਤੋਂ ਕੀ ਲੈਣਾ, ਆਪਣੇ ਨਹੀਂ ਦੇਖ ਕੇ ਰਾਜ਼ੀ ਹੁੰਦੇ। ਔਰ ਤੁਸੀਂ ਉਹ ਕਹਾਵਤ ਨਾ ਅੱਜ ਸੱਚ ਕਰ ਦਿੱਤੀ ਆ, ਅੱਜ ਇੰਨੇ ਵਧੀਆ ਫੈਮਿਲੀ ਜਿਹੜੀ ਇੰਨੀ ਵਧੀਆ ਸੰਤੁਸ਼ਟੀ 'ਚ ਰਹਿੰਦੀ ਫੈਮਿਲੀ ਨੂੰ ਨਾ ਤੁਸੀਂ ਉਹ ਕਰ ਦਿੱਤਾ ਆ। ਸਾਨੂੰ ਪਤਾ ਆ ਭਾਬੀ ਬਿਮਾਰ ਰਹਿੰਦੀ ਆ, ਨਹੀਂ ਉਹਨਾਂ ਦੇ ਕੋਲੋਂ ਕੰਮ ਨਹੀਂ ਹੁੰਦਾ, ਮੈਂ ਖੁਦ ਜਾਣਦੀ ਇਸ ਚੀਜ਼ ਨੂੰ, ਹੈ ਨਾ। ਬਹੁਤ ਵਾਰ ਅਸੀਂ ਭਾਜੀ ਨੂੰ ਮਿਲੇ ਹਾਂ ਤਾਂ ਕਦੀ ਵੀ ਕਹਿਣਾ ਭਾਜੀ ਨੇ ਕਿ ਹਾਂ ਬਬਲੀ ਤੂੰ ਆਹ ਕੁਛ ਬਣਾ ਕੇ, ਜਾਂ ਰੋਟੀ ਮੈਂ ਸਿੰਪਲ ਰੋਟੀ ਖਾਂਦਾ ਤੂੰ ਬਣਾ ਕੇ ਲੈ ਆਈ, ਅਸੀਂ ਲੈ ਜਾਈ ਦੀ ਆ, ਹੈ ਨਾ। ਕਿਉਂਕਿ ਭਾਬੀ ਤੇਰੀ ਕਹਿਣਾ ਬਿਮਾਰ ਹੈ, ਉਹ ਨਹੀਂ ਹੁੰਦਾ। ਬੱਚੇ ਤਾਂ ਚਲੋ ਵੀ ਪੀਜ਼ਾ ਬਰਗਰ ਇਹ ਚੀਜ਼ਾਂ ਖਾਂਦੇ ਆ, ਔਰ ਸਾਨੂੰ ਪਤਾ ਸਾਡੇ ਸਾਹਮਣੇ ਹੀ ਉਹਨਾਂ ਦੇ ਔਫਿਸ ਦੇ ਸਾਹਮਣੇ ਹੀ ਆ, ਬੱਚੇ ਨੂੰ ਹਰ ਤਰ੍ਹਾਂ ਫੋਨ ਕਰ ਦਿੰਦੇ ਪਾਪਾ ਪੀਜ਼ਾ ਭੇਜ ਦਿਓ, ਹੈ ਨਾ। ਇੱਕ ਪੀਜ਼ਾ ਨਹੀਂ, ਪੰਜ ਪੰਜ ਪੀਜ਼ੇ ਭੇਜਦੇ ਸੀ ਉਹ, ਸਾਨੂੰ ਪਤਾ ਆ। ਅਸੀਂ ਖੁਦ ਮੈਂ ਖੁਦ ਛੱਡ ਕੇ ਆਉਂਦੀ ਰਹੀ ਹਾਂ। ਇਹ ਕਿਹੜੀਆਂ ਗੱਲਾਂ ਕਰਦੇ ਤੁਸੀਂ, ਬੱਚਿਆਂ ਨੂੰ ਕਿਹੜੀ ਚੀਜ਼ ਦੀ ਫੈਸਿਲਿਟੀ ਨਹੀਂ ਦਿੰਦੇ ਹੈਗੇ, ਕਿਹੜੀ ਚੀਜ਼ ਪ੍ਰੋਵਾਈਡ ਨਹੀਂ ਕਰਦੇ ਉਹ, ਤੁਸੀਂ ਇੰਨੀ ਛੋਟੀ ਸੋਚ ਦੇ ਮਾਲਕ ਹੋ। ਸੋ ਮੈਂ ਸਾਰੇ ਹੀ ਆਪਣੇ ਸੰਗੀਤਾ ਪਰਿਵਾਰ ਨੂੰ ਕਹਿਣਾ ਚਾਹੂੰਗੀ ਕਿ ਸਾਨੂੰ ਲੈਂਬਰ ਭਾਈ ਦੇ ਨਾਲ ਖੜਨਾ ਚਾਹੀਦਾ ਆ, ਔਰ ਮੈਂ ਕੁਛ ਪਰਸਨਲੀ ਪ੍ਰੋਬਲਮ ਕਰਕੇ ਵੀ ਮੈਂ ਅੱਗੇ ਹਜੇ ਨਹੀਂ ਲੇਟ ਆਈ ਹਾਂ, ਸਾਨੂੰ ਲੈਂਬਰ ਭਾਈ ਦੇ ਹੱਕ ਵਿੱਚ ਖੜਨਾ ਚਾਹੀਦਾ, ਇੰਨੇ ਹੀ ਵਿਚਾਰ ਮੈਂ ਦਊਂਗੀ। ਤਾਂ ਪਲੀਜ਼ ਸਾਡੀ ਭਾਬੀ ਜੀ ਨੂੰ ਵੀ ਰਿਕੁਐਸਟ ਹੈ ਕਿ ਭਾਬੀ ਜੀ ਆਪਣਾ ਘਰ ਖਰਾਬ ਨਾ ਕਰੋ, ਇਹ ਆਪਣੇ ਦੇਖ ਕੇ ਖੁਸ਼ ਨਹੀਂ ਹੁੰਦੇ ਕਦੀ ਵੀ, ਠੀਕ ਹੈ। ਔਰ ਤੁਸੀਂ ਆਪਣੇ ਘਰ ਆ ਵਾਪਸ ਆਓ, ਬੈਠ ਕੇ ਸੈੱਟ ਆਊਟ ਕਰੋ ਇਹ ਚੀਜ਼ ਨੂੰ, ਕਿਉਂਕਿ ਲੜਾਈਆਂ ਝਗੜੇ ਹੁੰਦੇ ਰਹਿੰਦੇ। ਅਗਰ ਤੁਹਾਨੂੰ ਕੋਈ ਲੱਗ ਰਿਹਾ ਆ, ਹੈ ਨਾ, ਕਿ ਉਹ ਗਲਤ ਲੱਗ ਰਿਹਾ, ਉਹਨਾਂ ਨੂੰ ਬੈਠ ਕੇ ਸੈੱਟ ਆਊਟ ਕਰੋ, ਇਹ ਚੀਜ਼ ਛੱਡਣ ਵਾਲੀ ਨਹੀਂ ਆ, ਹੈ ਨਾ। ਇਹ ਚੀਜ਼ਾਂ ਛੱਡਣ ਵਾਲੀਆਂ ਨਹੀਂ ਹੈਗੀਆਂ, ਔਰ ਇਹ ਰਿਸ਼ਤੇ ਟੁੱਟਣ ਵਾਲੇ ਨਹੀਂ ਆ। ਤੁਹਾਨੂੰ ਵੀ ਪਤਾ ਹੈ ਬੱਚੇ ਬਰਾਬਰ ਦੇ ਆ, ਹੈ ਨਾ। ਔਰ ਬੱਚਿਆਂ ਨੂੰ ਸੰਭਾਲੋ, ਤੁਸੀਂ ਆਪਣਾ ਪਰਿਵਾਰ ਸੰਭਾਲੋ, ਆਪਣਾ ਘਰ ਸੰਭਾਲੋ। ਤੁਹਾਨੂੰ ਵੀ ਪਤਾ ਬਾਪੂ ਜੀ ਬਿਮਾਰ ਰਹਿੰਦੇ ਆ, ਪਾਪਾ ਵੀ ਬਿਮਾਰ ਰਹਿੰਦੇ ਆ ਭਾਜੀ ਦੇ, ਹੈ ਨਾ। ਅੰਕਲ ਬਹੁਤ ਬਿਮਾਰ ਰਹਿੰਦੇ ਆ, ਤੁਹਾਡੇ ਪਿੱਛੇ ਦੇ ਉਹਨਾਂ ਦਾ ਐਕਸੀਡੈਂਟ ਵੀ ਹੋਇਆ ਸੀਗਾ, ਹੈ ਨਾ। ਫਿਰ ਵੀ ਭਾਬੀ ਨੇ ਬਹੁਤ ਟੈਨਸ਼ਨ ਲਈ ਆ, ਟੈਨਸ਼ਨ ਲੈਂਦੇ ਆ, ਬਹੁਤ ਟੈਨਸ਼ਨ ਲੈਂਦੇ ਆ। ਹਾਂ, ਕਦੀ ਵੀ ਭਾਜੀ ਨੇ ਇਹਨਾਂ ਨੂੰ ਇੰਨਾ ਫੋਰਸ ਨਹੀਂ ਕੀਤਾ ਕਿ ਮੈਨੂੰ ਅਭੀ ਦਿੱਤਾ ਵੀ ਹੁਣ ਰੋਟੀ ਚਾਹੀਦੀ ਆ, ਹੁਣ ਮੈਨੂੰ ਆਹ ਚੀਜ਼ ਚਾਹੀਦੀ, ਕਦੀ ਵੀ ਨਹੀਂ ਕਿਹਾ, ਇਹ ਚੀਜ਼ਾਂ ਤਾਂ ਕਦੀ ਵੀ ਨਹੀਂ ਕਹੀਆਂ, ਸਾਨੂੰ ਪਤਾ ਹੈ, ਹੈ ਨਾ। ਔਰ ਹਮੇਸ਼ਾ ਉਹਨਾਂ ਨੇ ਇਹਨਾਂ ਦਾ ਦਰਦ ਵੀ ਸਮਝ ਆਇਆ, ਇਹਨਾਂ ਦਾ ਇਲਾਜ ਵੀ ਕਰਵਾਉਂਦੇ ਆ, ਹਰ ਇੱਕ ਚੀਜ਼ ਇਹਨਾਂ ਲਈ ਪ੍ਰੋਵਾਈਡ ਕਰਦੇ ਆ, ਉਹ ਮੈਨੂੰ ਪਤਾ ਹੈ ਨਾ। ਦੋ ਵਾਰੀ ਮੈਨੂੰ ਵੀ ਕਿਹਾ ਭਾਬੀ ਤੈਨੂੰ ਇੱਥੇ ਚੈੱਕਅਪ ਕਰਾਉਣ ਜਾਣਾ ਆ ਜਾਂ ਲੈ ਜਾ। ਗਲੋਬਲ ਦੇ ਵਿੱਚ ਸਾਡੇ ਆਂਟੀ ਐਡਮਿਟ ਸੀਗੇ, ਉਦੋਂ ਹੀ ਮੈਂ ਇਹਨਾਂ ਨੂੰ ਭਾਜੀ ਨੇ ਕਿਹਾ ਵੀ ਤੂੰ ਵਿਹਲੀ ਆ, ਇਹਨਾਂ ਨੂੰ ਲੈ ਕੇ ਜਾ ਆਪਣੀ ਭਾਬੀ ਨੂੰ, ਮੈਂ ਥੋੜ੍ਹਾ ਜਿਹਾ ਬਿਜ਼ੀ ਹਾਂ, ਵੀ ਉੱਥੇ ਲੈ ਕੇ ਜਾ। ਤਾਂ ਮੈਂ ਕਿਹਾ ਭਾਜੀ ਮੈਂ ਵੀ ਬਿਜ਼ੀ ਹਾਂ ਥੋੜ੍ਹਾ ਜਿਹਾ, ਹੈ ਨਾ। ਸੋ ਪਲੀਜ਼ ਕਿ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ ਕਿ ਇਹ ਤੁਸੀਂ ਜਿਹੜਾ ਆ ਇਸ ਮਸਲੇ ਨੂੰ ਸੈਟ ਆਊਟ ਕਰਨ ਦੀ, ਔਰ ਮੀਡੀਆ ਨੂੰ ਖਾਸ ਕਰਕੇ ਮੇਰੀ ਬੇਨਤੀ ਆ ਕਿ ਪਲੀਜ਼ ਤੁਸੀਂ ਇਹ ਚੀਜ਼ ਨੂੰ ਜ਼ਿਆਦਾ ਉਛਾਲੋ ਨਾ, ਔਰ ਉਹਨਾਂ ਦੇ ਘਰ ਨੂੰ ਜੁੜਿਆ ਰਹਿਣ ਦਿਓ, ਉਹਨਾਂ ਦੇ ਘਰ ਨੂੰ ਬਸਿਆ ਰਹਿਣ ਦਿਓ, ਔਰ ਉਹਨਾਂ ਦੀ ਜਿਹੜੀ ਸਾਲੀਆਂ ਦੀ ਸਾਲੀਆਂ ਦੀ ਫੈਮਿਲੀ, ਜਿਹੜੀ ਸਾਲੀਆਂ ਦੀ ਗੈਂਗ ਆ, ਉਹਨਾਂ ਨੂੰ ਵੀ ਰਿਕੁਐਸਟ ਹੈ ਮੇਰੀ ਕਿ ਬੱਚਿਆਂ ਦੀ ਜ਼ਿੰਦਗੀ ਨਾ ਖਰਾਬ ਕਰੋ, ਔਰ ਆਪਣੀ ਭੈਣ ਦੀ ਜ਼ਿੰਦਗੀ ਵੀ ਨਾ ਖਰਾਬ ਕਰੋ, ਔਰ ਬਸਣ ਦਿਓ ਉਹਨਾਂ ਦਾ ਘਰ। ਉਹਨਾਂ ਦਾ ਮਸਲਾ ਘਰ ਦਾ ਮਸਲਾ ਆ, ਉਹਨੂੰ ਬਹਿ ਕੇ ਸੈੱਟ ਆਊਟ ਕਰੋ, ਅਤੇ ਜਿਹੜੀ ਤੁਹਾਡੀ ਪਰਸਨਲੀ ਜਿਹੜੀ ਪਰਸਨਲੀ ਗੱਲਾਂ ਚੱਲਦੀਆਂ, ਜਿਹੜੀ ਪਰਸਨਲੀ ਪ੍ਰੋਬਲਮ ਆ ਨਾ, ਜੋ ਲੈਣ ਦੇਣ ਵੀ ਆ, ਉਹਨੂੰ ਸੁਲਝਾਓ, ਨਾ ਕਿ ਇੱਦਾਂ ਕਿਸੇ ਦੇ ਉੱਤੇ ਕਿੱਚੜ ਉਛਾਲੋ। ਸੋ ਇਸ ਦੇ ਨਾਲ ਹੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕਿ, ਹਰ ਹਰ ਵਾਲਮੀਕਿ ਜੀ। All World Open Challenge 17 time gold medalist Mia Rafiq Mohammed Pandit Maulvi Begum Tantrik inna chora thagga to saavdan specialist Vashikaran satta number love marriage pati patni ch anban videsh ch pakka hona karobar da na chalna sirf 31 ghantiyan vich samadhan free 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 Mia Rafiq Mohammed mobile 84374 94647 84374 94648